सतनाम श्री वाहे गुरु साहेब जी, सतनाम। डंडौत वंदन अनेक बार, सर्व कला समरथ, डोलन ते राखो प्रभु, नानक करिहत। दी परम सत्कार योग गुरु रूप साध संगत जी, सतगुरु आदि दसवें पातशाह, दशमेश पिता, धन धन गुरु गोविंद सिंह जी महाराज जी की बख्शी हुई फतेह दी सांझ पाइए। सारे गज के बोलो जी, वाहेगुरु जी का खालसा, वाहेगुरु जी की फतेह। गुरु जी की फतेह। जिस तरह के आप जानते हो कि आप गुरबाणी विचार कर रहे हैं, सुखमनी साहब जो के धन धन गुरु अर्जन देव जी महाराज पंचम पातशाह जी बख्शी बाणी है, उन्होंने समझने की कोशिश कर रहे हैं, उतों ना दा गुरुआं जा उपदेश लैन की कोशिश कर रहे हैं। ते कल आपां 14वीं अष्टपदी का भोग पाया सी, ते अज पंजवीं जिहड़ी है 15वीं अष्टपदी आपां उहदी आरंभता कर रहे हैं। ते आओ श्रवण करिए, देखिए कि उपदेश दे रहे ने गुरु महाराज, गुरु अर्जन देव जी महाराज आपां की उपदेश दे रहे ने 15वीं अष्टपदी दे विच, वो आपां अज आरंभ करते हैं। सतनाम श्री वाहे गुरु साहिब जी। श्लोक, सर्व कला भरपूर प्रभु बिरथा जाननहार, जाके सिमरन उधरी है नानक तिस बलिहार। अष्टपदी, टूटी गांडन हार गोपाल, सर्व जिया आपे प्रतपाल, टूटी गांडन हार गोपाल, सर्व जिया पे प्रतपाल, सगल की चिंता जिस मन माहे, तिसते बिरथा कोई कोई नाहे, रे मन मेरे सदा हर जाप, अविनाशी प्रभ आपे आप, आपन किया कछु ना होए, जे सौ प्राणी लोचे कोई, तिस बिन नाही तेरे किछ काम, गत नानक जप एक हर नाम, रूपवंत होए नाही मोहे, प्रभ की जोत सगल घट सो है, धनवंता होए क्या को गर्बै, जा सब किछ तिसका दिया दरबै, अति सूरा जे को कहावे, प्रभ की कला बिना कह पातावे, जे को होए बहे दातार, तिस देन हार जाने गावार, जिस गुर प्रसाद टूटे हौं रोग, नानक सोजन सदा रोग, जिस गुर प्रसाद टूटे हौं रोग, नानक सोजन सदा रो। सतनाम श्री वाहे गुरु साहेब जी। वाह, पंचम पातशाह शांति दे पुंज, धन धन गुरु अर्जन देव जी महाराज फरमा रहे ने श्लोक, सर्व कला भरपूर प्रभ बिरथा जाननहार। सारियां कलां दे नाल भरपूर है वो, सारियां दी बिरथा, सारियां दी पीड़ा, सब दा दुख समझण वाला है भाई। वो एक तरह दे नहीं भी कला, किसे नूं कोई तां किसे मास्टरी, किसे दी किसे कोई टीचिंग दी मास्टरी, किसे नूं डॉक्टर दी मास्टरी, किसे नूं इंजीनियरिंग दी मास्टरी, सारियां तरह दी मास्टरी। वो सब दा इंजीनियर दा इंजीनियर है, जिन्हें ऐसा सूरज खड़ा करता है, धरती नूं खड़ा करता है आसमान दे विच, बिना किसी पिलर तो, कि इस तो वड़ा इंजीनियर, इस तो वड़ा आर्किटेक्ट कौन होएगा।
ਉਹ ਡਾਕਟਰਾਂ ਦਾ ਡਾਕਟਰ ਹੈ, ਸਰਜਨਾਂ ਦਾ ਸਰਜਨ ਹੈ। ਉਹ ਜੇ ਕਿਰਪਾ ਕਰਦੇ ਤਾਂ ਵੱਡੇ ਵੱਡੇ ਰੋਗ ਤੁਸੀਂ ਦੇਖਦੇ ਹੋ ਕਿ ਸੁਖਮਣੀ ਸਾਹਿਬ ਦਾ ਪਾਠ ਕਰਨ ਦੇ ਨਾਲ ਕਿੰਨੇ ਰੋਗ ਦੂਰ ਹੋ ਗਏ ਨੇ। ਉਹ ਮਤਲਬ ਉਹ ਵੈਦਾਂ ਦਾ ਵੈਦ, ਹਕੀਮਾਂ ਦਾ ਹਕੀਮ, ਡਾਕਟਰਾਂ ਦਾ ਡਾਕਟਰ, ਇੰਜੀਨੀਅਰ ਦਾ ਇੰਜੀਨੀਅਰ, ਕੋਈ ਉਸ ਤੋਂ ਵੱਡਾ ਕੋਈ। ਹਰ ਕਲਾ ਸੰਪੂਰਨ ਦੁਨੀਆ ਭਰ ਦੀ, ਭਾਵੇਂ ਸੰਗੀਤ ਹੈ, ਉਹ ਭਾਵੇਂ ਪ੍ਰਵਚਨ ਹੈ। ਇੱਕ ਤੁਹਾਨੂੰ ਪਤਾ ਕਿੰਨੇ ਵੱਡੇ ਮੋਟੀਵੇਸ਼ਨ, ਮੈਂ ਕਹਿੰਦਾ ਕ੍ਰਿਸ਼ਨ ਭਗਵਾਨ ਤੋਂ ਵੱਡਾ ਕੋਈ ਮੋਟੀਵੇਟਰ ਕੋਈ ਹੋ ਸਕਦਾ ਹੈ? ਦੇਖੋ ਜੋ ਗੀਤਾ ਵਿੱਚ ਗਿਆਨ ਦੇ ਕਰ ਗਏ ਨੇ ਕ੍ਰਿਸ਼ਨ ਭਗਵਾਨ। ਸੋ ਇਹ ਜਿਹੜਾ ਨਾ ਸਭ ਪਰਮ ਪਿਤਾ ਪਰਮਾਤਮਾ ਜਿਹੜਾ ਹੈ ਨਾ, ਉਹ ਸਰਬ ਕਲਾ ਸੰਪੂਰਨ, ਕੀ ਕਹਿ ਰਹੇ ਨੇ, ਸਰਬ ਕਲਾ ਭਰਪੂਰ ਭਰਿਆ ਹੈ। ਹਰ ਇੱਕ ਉਹਦੇ ਵਿੱਚ ਕਲਾ ਹੈਗੀ, ਆਰਟ ਹੈਗਾ, ਸਰਬ ਕਲਾ ਭਰਪੂਰ। ਪ੍ਰਭ ਵਿਰਥਾ ਜਾਣ, ਸਾਰਿਆਂ ਦੀ ਵਿਰਥਾ ਜਾਣਨ ਨਾਲ, ਸਾਰਿਆਂ ਦਾ ਦੁੱਖ ਕਸ਼ਟ ਤਕਲੀਫਾਂ ਨੂੰ ਸਮਝਣ ਵਾਲਾ ਹੈ ਪਰਮ ਪਿਤਾ ਪਰਮਾਤਮਾ। ਜਾ ਕੇ ਸਿਮਰਨ ਉਦਰੀ ਹੈ ਨਾਨਕ ਤਿਸ ਭਲਾ, ਜਿਹਦੇ ਸਿਮਰਨ ਦੇ ਨਾਲ, ਜਿਹਦੀ ਆਪਾਂ ਭਗਤੀ ਕਰਨ ਦੇ ਨਾਲ, ਜਿਹਨੂੰ ਯਾਦ ਕਰਨ ਦੇ ਨਾਲ, ਜਿਹਨੂੰ ਉਸਤਤ ਕਰਨ ਦੇ ਨਾਲ, ਗੁਣਗਾਨ ਦੇ ਨਾਲ, ਜਿਹਨੂੰ ਆਪਾਂ ਉਧਰਿਆ, ਉਹ ਆਪਣਾ ਕਲਿਆਣ ਹੋ ਜਾਂਦਾ ਹੈ, ਆਪਾਂ ਉਧਾਰ ਹੋ ਜਾਂਦਾ ਆਪਣਾ ਉਸ ਦੇ ਉੱਤੇ। ਬਈ ਮੈਂ ਬਲਿਹਾਰ ਜਾਣਾ, ਉਹ ਕਹਿੰਦੇ ਨੇ ਸਾਰੇ ਬਲਿਹਾਰ ਜਾਓ ਬਈ, ਕਿਰਪਾ ਉਹਨਾਂ ਦੀ ਏ। ਅਸਪਦ ਟੂਟੀ ਗਾਂਡਨ ਹਾਰ ਗੋਪਾ, ਸਰਬ ਜੀਆਂ ਆਪੇ ਪ੍ਰਤਪਾ। ਉਹ ਟੁੱਟਣ ਵਾਲੇ ਜਿਹੜੇ ਜ਼ਿੰਦਗੀ ਦੇ ਵਿੱਚ ਟੁੱਟ ਜਾਂਦੇ ਨੇ, ਉਹ ਵੀ ਉਹਨੂੰ ਹੀ ਗੰਢਣ ਵਾਲਾ ਹੈਗਾ। ਜ਼ਿੰਦਗੀ ਦੇ ਕੋਈ ਵੀ ਚੀਜ਼ ਤੁਹਾਡੀ ਅਧੂਰੀ ਰਹਿ ਜਾਂਦੀ, ਉਹਨੂੰ ਪੂਰਾ ਕਰਨ ਵਾਲਾ ਗੋਪਾਲ ਹੈ, ਉਹ ਕਿਰਪਾ, ਉਹ ਮਹਾਰਾਜ ਹੈ, ਉਹ ਪਰਮ ਪਿਤਾ ਪਰਮਾਤਮਾ ਹੈ। ਹਰ ਇੱਕ ਦਾ ਜਿਹੜਾ ਵੀ ਕੋਈ ਵੀ ਗੱਲ ਅਧੂਰੀ ਰਹਿ ਜਾਂਦੀ, ਟੁੱਟੀ ਹੋ ਜਾਂਦੀ, ਉਹ ਸਾਰਿਆਂ ਨੂੰ ਗੰਢਣਹਾਰ ਹੈ। ਉਹ ਸਭ ਦੇ ਜੀਵਨ ਨੂੰ, ਜਿਨ੍ਹਾਂ ਦੇ ਟੁੱਟੇ ਹੋਏ ਮਨ ਨੇ, ਜਿਨ੍ਹਾਂ ਦੀ ਪਰਮ ਪਿਤਾ ਪਰਮਾਤਮਾ ਵਾਲੇ ਮਨ ਨਹੀਂ ਲੱਗਿਆ, ਟੁੱਟ ਗਏ ਨੇ, ਉਹਨਾਂ ਨੂੰ ਜੋੜਨ ਦੇ ਵਿੱਚ ਉਹੀ ਸਤਿਗੁਰਾਂ ਨਾਲ ਮਿਲਾ ਕੇ, ਸੰਤਾਂ ਨਾਲ ਮਿਲਾ ਕੇ ਆਪਾਂ ਨੂੰ ਉਹਨਾਂ ਦੇ ਨਾਲ ਜੋੜਨ ਦੀ ਕੋਸ਼ਿਸ਼ ਉਹੀ ਕਰਦਾ ਹੈ, ਉਹੀ ਕਰਵਾ ਸਕਦਾ ਹੈ। ਟੂਟੀ ਗਾਂਢ ਹਾਰ ਗੋਪਾਲ, ਸਰਬ ਜੀਆਂ ਆਪੇ ਪ੍ਰਭੂ। ਸਭ ਨੂੰ, ਸਭ ਦਾ ਖਿਆਲ ਰੱਖਣ ਵਾਲਾ ਹੈ ਨਾ, ਸਭ ਦਾ ਖਿਆਲ ਕਰਨ ਵਾਲਾ ਹੈ, ਪੱਥਰਾਂ ਵਿੱਚ ਵੀ, ਉਹ ਕੀੜਿਆਂ ਨੂੰ ਵੀ ਪਾਲ ਰਿਹਾ, ਸਾਰਿਆਂ ਦੀ ਰੋਜ਼ੀ ਰੋਟੀ ਪਹਿਲੇ ਹੀ ਆ ਜਾਂਦੀ ਹੈ। ਹੈਂ, ਬੱਚੇ ਵਾਸਤੇ, ਬੱਚੇ ਨੇ ਆਉਣਾ ਤੇ ਮਾਤਾ ਦੇ ਪਹਿਲੇ ਹੀ ਉਹਦਾ ਦੁੱਧ ਪੀਣ ਦਾ ਇੰਤਜ਼ਾਮ ਪਹਿਲੇ ਕਰ ਦਿੰਦਾ ਹੈ। ਸਰਬ ਜੀਆਂ ਆਪੇ ਪ੍ਰਤ, ਸਾਰਿਆਂ ਦਾ ਖਿਆਲ ਕਰਨ ਵਾਲਾ, ਸਾਰਿਆਂ ਨੂੰ ਪਾਲਣ ਵਾਲਾ, ਉਹ ਆਪ ਹੈ ਮਹਾਰਾਜ। ਸਗਲ ਕੀ ਚਿੰਤਾ ਜਿਸ ਮਨ ਮਾਹੇ, ਤਿਸ ਤੇ ਬਿਰਥਾ ਕੋਈ ਨਾ ਹੈ। ਜਿਹਨੂੰ ਸਾਰਿਆਂ ਦੇ, ਹਰ ਇੱਕ ਦੀ ਚਿੰਤਾ ਹੈਗੀ। ਦੇਖੋ ਇਨਸਾਨ ਹੈ, ਸੰਤ ਹੈ, ਚਿੰਤਾ ਬੱਚਿਆਂ ਦੀ ਚਿੰਤਾ ਹੋ ਗਈ, ਪਰਿਵਾਰ ਦੀ ਚਿੰਤਾ ਹੋ ਗਈ, ਵੀ ਕਿਸ ਤਰ੍ਹਾਂ ਸਾਰਾ ਇਹ ਕਰਨਾ ਹੈ, ਇਹ ਦੁਨੀਆਦਾਰੀ ਦੀ ਛੋਟੀ ਮੋਟੀ ਚਿੰਤਾ, ਉਹਨੂੰ ਦੇਖੋ ਨਾ। ਅਸੀਂ ਤਾਂ ਉਹਨਾਂ ਲਈ ਪੂਰੀ ਜੇ ਕਰ ਲਈ ਤਾਂ ਬੜੀ ਗੱਲ ਹੈਗੀ, ਪਰਿਵਾਰ ਦਾ ਵੀ ਸਾਰਾ, ਉਹ ਸਾਰੇ ਸੰਸਾਰ ਦਾ, ਬਿਲੀਅਨਸ ਆਫ ਜਿਹੜੇ ਦੇਣੇ ਲੋਕ ਨੇ ਉਹਨਾਂ ਦਾ, ਪਲੱਸ ਜਿਹੜੇ ਦੂੜੇ ਜੀਵ ਜੰਤੂ, ਸਾਰਿਆਂ ਦਾ ਖਿਆਲ ਕਰਨ ਵਾਲਾ ਇੱਕ ਪਰਮਾਤਮਾ ਹੈ। ਹੈ ਕਮਾਲ ਦੀ ਗੱਲ ਕਿ ਨਹੀਂ, ਸਭ ਦਾ ਖਿਆਲ ਕਰਨ ਵਾਲਾ ਉਹੀ ਹੈ, ਸਭ ਦਾ ਪ੍ਰਤਪਾਲ ਕਰਨ ਵਾਲਾ ਉਹੀ ਹੈ, ਇੱਕੋ ਪਰਮ ਪਿਤਾ ਪਰਮਾਤਮਾ ਬਈ, ਸਭ ਦਾ ਖਿਆਲ ਹੈ ਉਹਨੂੰ। ਸਗਲ ਕੀ ਚਿੰਤਾ ਜਿਸ ਮਨ ਮਾ, ਸਾਰਿਆਂ ਦਾ ਖਿਆਲ ਹੈ, ਸਭ ਦੀ ਚਿੰਤਾ ਹੈਗੀ ਉਹਨੂੰ। ਤਿਸ ਤੇ ਬਿਰਥਾ ਕੋਈ ਨਾ ਹੈ, ਹੋਰ ਕੋਈ ਉਹਦੇ ਦਰ ਤੋਂ ਜਿਹੜਾ ਆਸ ਲੈ ਕੇ, ਸੱਚੇ ਮਨ ਦੇ ਨਾਲ ਆ ਕੇ ਆਸ ਲੈ ਕੇ ਬੈਠ ਜਾਂਦਾ ਹੈ, ਫਿਰ ਉਹਦੀ ਇੱਛਾ ਪੂਰੀ ਹੁੰਦੀ ਹੈ, ਪਾਪੀ ਤੋਂ ਪਾਪੀ ਪਵਿੱਤ ਬਣ ਜਾਂਦਾ ਹੈ ਨਾ, ਔਰ ਪਾਪੀ ਤੋਂ ਪਾਪੀ ਵੀ ਪਵਿੱਤਰ ਕਰ ਦਿੰਦਾ ਹੈ। ਤੇ ਤਿਸ ਤੇ ਬਿਰਥਾ ਕੋਈ ਨਾ ਹੈ, ਕੋਈ ਵਾਪਸ ਖਾਲੀ ਨਹੀਂ ਜਾਂਦਾ ਉਹਦੇ ਦਰ ਤੋਂ ਬਈ। ਰੇ ਮਨ ਮੇਰੇ ਸਦਾ ਹਰ ਜਾਪ, ਅਬਨਾਸੀ ਪ੍ਰਭ ਆਪੇ ਆਪ। ਉਸ ਹਰੀ ਦਾ ਜਾਪ ਕਰ ਹੇ ਮੇਰੇ ਮਨ, ਉਹਦਾ ਪਰਮ ਪਿਤਾ ਪਰਮਾਤਮਾ ਦਾ ਜਾਪ ਕਰ, ਉਹ ਅਵਿਨਾਸ਼ੀ ਹੈ, ਉਹ ਕਦੇ ਵਿਨਾਸ਼ ਉਹਦਾ ਨਹੀਂ ਹੁੰਦਾ, ਪ੍ਰਭ ਆਪੇ ਆਪ ਆਪਣੇ ਆਪ ਦੇ ਵਿੱਚ ਭਰਪੂਰ ਹੈਗਾ, ਕਿਸੇ ਦੇ ਕਹਿਣ ਨਾਲ, ਕਿਸੇ ਦੀ ਚੀਜ਼ ਨਾਲ ਬਣਾਇਆ ਨਹੀਂ, ਜਿਵੇਂ ਆਪਾਂ ਨੂੰ ਪਰਮਾਤਮਾ ਬਣਾਇਆ, ਪਰਮਾਤਮਾ ਨੇ ਆਪਣੇ ਆਪ ਨੂੰ ਆਪ ਦੇ ਵਿੱਚ ਹੀ ਸਾਰਾ ਕੁਝ, ਆਪ ਉਸਦੇ ਵਿੱਚ ਪ੍ਰਭ ਆਪੇ ਆਪ ਹੈ। ਆਪਨ ਕੀਆ ਕਛੂ ਨਾ ਹੋਏ, ਜੇ ਸੋ ਪ੍ਰਾਣੀ ਲੋਚੈ ਕੋਏ। ਵਾਰ ਵਾਰ ਤੁਹਾਨੂੰ ਇਹ ਕਹਿ ਰਹੇ ਨੇ ਗੁਰੂ ਜੀ, ਕਹਿ ਰਹੇ ਨੇ ਬਈ ਆਪਦੇ ਆਪ ਕਦੇ ਕੁਛ ਨਹੀਂ ਹੁੰਦਾ, ਇਹ ਵਹਿਮ ਚ, ਇਸ ਗਲਤੀ ਚ ਨਾ ਰਹਿ ਜਾਣਾ ਵੀ ਮੈਂ ਕੀਤਾ ਜਾਂ ਮੈਂ ਕੀਤਾ, ਕੁਛ ਨਹੀਂ ਹੁੰਦਾ। ਜਿਵੇਂ ਭਾਵੇਂ ਜਿੰਨਾ ਮਰਜ਼ੀ, ਜੇ ਸੋ ਪ੍ਰਾਣੀ ਲੋਚੈ ਸੋ, ਇਸ ਤਰ੍ਹਾਂ ਦੀ ਬੜੀ ਉਹ ਆਪਦੀ ਕੋਸ਼ਿਸ਼ ਕਰ ਰਹੇ, ਸੋਚ ਕਰ ਲਏ, ਉਹਦੀ ਇੱਛਾ ਹੋ ਜਾਏ, ਆਸ ਕਰ ਲਏ ਵੀ ਮੈਂ ਕਰ ਰਿਹਾ ਕੁਛ, ਮੈਂ ਕਰਾਂ, ਕੁਛ ਨਹੀਂ ਕਿਸੇ ਦੇ ਕਹਿਣ ਤੇ ਹੁੰਦਾ।
ਤਿਸ ਬਿਨ ਨਾਹੀ ਤੇਰੇ ਕਿਛ ਕਾਮ, ਉਹਦੇ ਬਿਨਾਂ ਤੇਰੇ ਕਿਸੇ ਕੋਈ ਕੰਮ ਨਹੀਂ, ਅਵਰ ਕਾਜ ਤੇਰਾ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ, ਤਿਸ ਬਿਨ ਨਾਹੀ ਤੇਰੇ ਕਿਛ ਕਾਮ, ਗਤ ਨਾਨਕ ਜਪ ਏਕ ਹਰ ਨਾਮ, ਉਸ ਪ੍ਰਭੂ ਦਾ ਨਾਮ ਜਪਣ ਦੇ ਨਾਲ ਤੇਰੀ ਸਾਲਵੇਸ਼ਨ ਹੋ ਜਾਏਗੀ, ਤੇਰੀ ਮੁਕਤੀ ਹੋ ਜਾਏਗੀ, ਤੇਰੀ ਗਤ ਹੋ ਜਾਏਗੀ, ਤੇਰੀ ਗਤੀ ਹੋ ਜਾਏਗੀ। ਬਾਈ ਉਹਦੇ ਬਿਨਾਂ ਕੋਈ ਕੰਮ ਹੁੰਦਾ ਨਹੀਂ। ਰੂਪਵੰਤ ਹੋਏ ਨਾਹੀ ਮੋਹੈ, ਪ੍ਰਭ ਕੀ ਜੋਤ ਸਗਲ ਘਟ ਸੋ ਹੈ। ਉਹ ਰੂਪਵੰਤ ਹੋ ਕੇ ਬੜਾ ਪਤਾ ਤੂੰ ਜਵਾਨ ਹੈ, ਬੜਾ ਸੁੰਦਰ ਹੈ ਪ੍ਰਾਣੀ, ਤੂੰ ਬੜਾ ਸੁੰਦਰ ਹੈ, ਤਾਂ ਉਸ ਗੱਲ ਉੱਤੇ ਕੋਈ ਜ਼ਿਆਦਾ ਮਾਣ ਨਾ ਕਰ, ਅਭਿਮਾਨ ਨਾ ਕਰ ਬਈ, ਸ਼ੁਕਰ ਕਰ ਮਹਾਰਾਜ ਦਾ, ਧੰਨਵਾਦ ਕਰ, ਲੇਕਿਨ ਅਭਿਮਾਨ ਨਹੀਂ ਕਰਨਾ ਕਿਸੇ ਗੱਲ ਦਾ। ਕਿਉਂ? ਕਿਉਂਕਿ ਹਰ ਇੱਕ ਦੇ ਵਿੱਚ, ਹਰ ਇੱਕ ਦੇ ਵਿੱਚ ਉਹ ਕਹਿੰਦੇ ਰੂਪਵੰਤ ਹੋਏ ਨਾਹੀ ਮੋਹੇ, ਉਹਨੂੰ ਮਾਣ ਨਾ ਕਰੋ, ਪ੍ਰਭ ਕੀ ਜੋਤ ਸਗਲ ਘਟ ਸੋ ਹੈ, ਉਹਦੀ ਜੋਤ ਹਰ ਇੱਕ ਦੇ ਵਿੱਚ, ਹਰ ਇੱਕ ਪ੍ਰਾਣੀ ਦੇ ਵਿੱਚ ਉਹਦੀ ਜੋਤ ਹੈਗੀ ਹੈ, ਤੇ ਸਾਰੇ ਹੀ ਸੁੰਦਰ ਨੇ ਬਈ। ਧਨਵੰਤਾ ਹੋਏ ਕਿਆ ਕੋ ਗਰਬ ਹੈ, ਜਾ ਸਭ ਕਿਛ ਤਿਸਕਾ ਦਿਆ ਦਰਬ ਹੈ। ਧਨਵੰਤ ਹੋ ਕੇ ਕਿਸ ਗੱਲ ਦਾ ਗਰਵ ਕਰ ਰਹੇ, ਕਿਸ ਗੱਲ ਦਾ ਮਾਣ ਕਰ ਰਹੇ, ਜੇ ਧਨਵਾਨ ਹੈਗਾ ਤੇ ਇੱਕ ਇੱਕ ਚੀਜ਼ ਜਿਹੜੀ ਹੈ ਉਹ ਪਰਮ ਪਿਤਾ ਪਰਮਾਤਮਾ ਹੈ। ਦਰਬੈ ਮੀਨ ਦਰਵਿਆ, ਦਰਵਿਆ ਜਿਹੜਾ ਮਤਲਬ ਚੀਜ਼ਾਂ, ਜਿਹੜਾ ਸਾਰਾ ਸਾਜੋ ਸਮਾਨ, ਸਾਰਾ ਕੁਛ, ਇਹ ਜਿਹੜਾ ਧਨ ਦੌਲਤ ਸਭ ਕੁਛ, ਇਹ ਸਾਰਾ ਕੁਛ ਉਹਦਾ ਦਿੱਤਾ ਹੋਇਆ। ਤਿਸਕਾ ਦੀਆ ਸਭ ਕੁਛ ਦਿੱਤਾ ਹੋਇਆ ਉਹਦਾ ਹੈਗਾ। ਤੂੰ ਗਰਵ ਕਿਸ ਤਰ੍ਹਾਂ ਕਰ ਰਿਹਾ, ਜਿਵੇਂ ਪਤਾ ਨੀ ਤੂੰ ਕੀ ਆਪ ਇੱਥੇ ਪੈਦਾ ਕਰ ਰਿਹਾ ਸਾਰਾ ਧੰਨ ਦੌਲਤ। ਅਤ ਸੂਰਾ ਜੇ ਕੋਊ ਕਹਾਵੇ, ਪ੍ਰਭ ਕੀ ਕਲਾ ਬਿਨਾ ਕਹਿ ਧਾਵੇ। ਜੇ ਆਪਦੇ ਆਪ ਨੂੰ ਬੜਾ ਮੈਂ ਸ਼ੂਰਵੀਰ ਹਾਂ, ਬੱਚਿਆਂ ਨੂੰ ਬਲਵਾਨ ਦਿੱਤਾ ਹੈ ਮਹਾਰਾਜ ਨੇ, ਤਾਂ ਉਹਦਾ ਧੰਨਵਾਦ ਮਨ ਦੇ ਵਿੱਚ ਕਰ ਸਕਦਾ ਹੈ, ਲੇਕਿਨ ਅਭਿਮਾਨ ਨਹੀਂ ਕਰ ਸਕਦਾ ਵੀ ਤੈਨੂੰ ਉਹਨਾਂ ਨੇ ਜੇ ਬੜਾ ਸ਼ੂਰਵੀਰ ਬਣਾ ਦਿੱਤਾ। ਤੂੰ ਆਪਦੇ ਆਪ ਨੂੰ ਕਹਿੰਦਾ ਸ਼ੂਰਵੀਰ, ਤੇ ਪ੍ਰਭ ਦੀ ਕਿਰਪਾ ਦੇ ਬਿਨਾਂ ਕਿੱਥੇ ਤੂੰ ਦੌੜ ਕੇ ਜਾ ਸਕਦਾ, ਕਿੱਥੇ ਤੂੰ ਕਿਵੇਂ ਕਰ, ਕੁਛ ਵੀ ਨਹੀਂ ਕਰ ਸਕਦਾ ਤੇਰੇ, ਉਹਦੀ ਕਿਰਪਾ ਦੇ ਬਿਨਾਂ ਕੁਛ ਨਹੀਂ। ਉਹਦੀ ਸ਼ਕਤੀ ਦਿੱਤੀ ਹੋਈ ਤੈਨੂੰ, ਉਹਦੇ ਹੀ ਤੈਨੂੰ ਸ਼ਕਤੀ ਦਿੱਤੀ ਹੋਈ ਹੈ, ਇਸ ਕਰਕੇ ਕਿਸੇ ਗੱਲ ਦਾ ਮਾਣ ਨਾ ਕਰ, ਅਭਿਮਾਨ ਨਾ ਕਰ। ਜੇ ਕੋ ਹੋਏ ਬਹਿ ਦਾਤਾਰ, ਤਿਸ ਦੇਨ ਹਾਰ ਜਾਣੈ ਗਵਾਰ। ਜੇ ਕੋ ਬਹਿ ਹੋਏ ਦਾਤਾਰ, ਕਈ ਹੁਣ ਥੋੜਾ ਬਹੁਤ ਦਾਨ ਕਰਕੇ ਹੈਨਾ, ਤੇ ਬੜਾ ਆਪਦੇ ਆਪ ਨੂੰ ਸਮਝਦੇ ਵੀ ਮੈਂ ਤੀਰਥ ਯਾਤਰਾ ਤੇ ਜਾ ਆਇਆ, ਮੈਂ ਦਾਨੀ ਹਾਂ, ਮੈਂ ਫਲਾਣੀ ਹਾਂ, ਮੈਂ ਵਰਿੰਦਾਵਨ ਆ ਕੀਤਾ, ਮੈਂ ਉਹ ਕੀਤਾ, ਮੈਂ ਲੰਗਰ ਲਾਏ, ਕੁਛ ਨਹੀਂ ਹੈਗਾ ਬਈ। ਕੁਛ ਵੀ ਇਸ ਗੱਲ ਦਾ ਮਾਣ ਨਾ ਕਰੋ, ਕਿਸੇ ਵੀ ਗੱਲ ਦਾ ਮਾਣ ਨਾ ਕਰੋ। ਇਹਨੂੰ ਦੁਬਾਰਾ ਪੜ੍ਹੀ ਆਪਾਂ ਕਿ ਜੇ ਕੋ ਹੋਏ ਬਹਿ ਦਾਤਾਰ, ਵੀ ਮੈਂ ਦੇਣ ਵਾਲਾ ਦਾਤਾ, ਮੈਂ ਦੇਣ ਵਾਲਾ, ਤਿਸ ਦੇਣ ਹਾਰ ਜਾਣਾ ਗਵਾਰ। ਉਸ ਨੂੰ ਕਹਿੰਦਾ ਮੂਰਖ ਸਮਝੋ ਤੁਸੀਂ, ਉਸ ਦੇਣ ਹਾਰ ਜਿਹੜਾ ਆਪਦੇ ਆਪ ਨੂੰ ਸਮਝ ਰਿਹਾ ਨਾ, ਉਹਨੂੰ ਮਹਾਂ ਮੂਰਖ ਆਪਾਂ ਸਮਝਣਾ ਚਾਹੀਦਾ ਹੈ, ਵੀ ਜਿਹੜਾ ਕਹੇ ਵੀ ਮੈਂ ਦੇਣ ਵਾਲਾ ਕੋਈ। ਦਾਤਾ ਏਕ ਰਾਮ ਭਿਖਾਰੀ ਸਾਰੀ ਦੁਨੀਆ, ਦਾਤਾ ਏਕ ਰਾਮ। ਸਿਆਣੇ ਕਹਿੰਦੇ ਨੇ ਬਈ ਤੁਸੀਂ ਇੱਕ ਹੱਥ ਨਾਲ ਦਿਓ ਨਾ ਤੇ ਦੂਸਰੇ ਹੱਥੋਂ ਨਹੀਂ ਪਤਾ ਲੱਗਣਾ ਚਾਹੀਦਾ, ਮਤਲਬ ਕਿਸੇ ਨੂੰ ਵੀ ਨਹੀਂ ਪਤਾ ਲੱਗਣਾ ਚਾਹੀਦਾ ਵੀ ਤੁਸੀਂ ਦੇ ਦਿੱਤਾ ਹੈ, ਤੁਹਾਨੂੰ ਕੀ, ਤੁਹਾਡਾ ਕੀ ਹੈਗਾ, ਕੁਛ ਨਹੀਂ, ਸਭ ਕੁਝ ਮਹਾਰਾਜ ਦਾ। ਰਹੀਮ ਸਾਹਿਬ ਬੜਾ ਦਾਨ ਕਰਦੇ ਹੁੰਦੇ ਸਨ, ਤੇ ਉਹਨਾਂ ਦਿਨਾਂ ਚ ਉਸੇ ਟਾਈਮ ਦੇ ਉੱਤੇ ਉਸੇ ਕਾਲ ਦੇ ਵਿੱਚ ਕਬੀਰ ਸਾਹਿਬ ਵੀ ਸੀਗੇ। ਕਬੀਰ ਸਾਹਿਬ ਨੇ ਇੱਕ ਰੁੱਕਾ ਭੇਜਿਆ, ਚਿੱਠੀ ਲਿਖ ਕੇ ਭੇਜੀ ਇੱਕ ਕਾਗਜ਼, ਉਹਨੂੰ ਪਤਾ ਲੱਗਿਆ ਰਹੀਮ, ਵਾਹ ਵਾਹ ਰਹੀਮ ਦਾ। ਉਹ ਕਹਿੰਦੇ ਵੀ ਜਿਸ ਵੇਲੇ ਉਹ ਦਿੰਦਾ ਹੈ ਨਾ, ਉਹ ਸਾਰਿਆਂ ਨੇ ਦੱਸਿਆ, ਉਹ ਜਿਹੜੀ ਚੰਗੀ ਗੱਲ ਹੁੰਦੀ ਉਹ ਬੜੀ ਫੈਲ ਜਾਂਦੀ ਹੈ ਨਾ, ਵੀ ਵਾਹ ਅੱਛਾ, ਉਹ ਬੜਾ ਵੱਡਾ ਸੰਤ ਹੈ, ਬੜਾ ਅੱਛਾ ਇਨਸਾਨ ਹੈ, ਉਹ ਦਾਨ ਦਿੰਦਾ ਹੈ, ਲੇਕਿਨ ਦੇਖਦਾ ਵੀ ਨਹੀਂ ਬੰਦੇ ਨੱਲੇ, ਜਿਹਨੂੰ ਦਾਨ ਦਿੰਦਾ ਹੈ ਉਹਦੇ ਲਈ ਦੇਖਦਾ ਹੀ ਨਹੀਂ, ਨਜ਼ਰ ਆਪਦੀ ਨੀਵੀਂ ਕਰ ਲੈਂਦਾ ਹੈ। ਉਹ ਦਾਨ ਦੇਣ ਲੱਗਿਆ ਇਸ ਤਰ੍ਹਾਂ ਹੱਥ ਉੱਤੇ ਚੱਕਿਆ, ਦੇਣ ਲੱਗਿਆ ਤੇ ਉਹ ਨਜ਼ਰ ਨੀਵੀਂ ਕਰ, ਦੇਖਦਾ ਵੀ ਨੀਵੀਂ, ਸ਼ਰਮ ਜਿਵੇਂ ਆਉਂਦੀ ਇਸ ਤਰ੍ਹਾਂ ਦਾ। ਉਹ ਕਬੀਰ ਸਾਹਿਬ ਨੇ ਲਿਖ ਕੇ ਭੇਜਿਆ ਇੱਕ ਉਹਦੇ ਤੇ ਕਾਗਜ਼ ਉੱਤੇ, ਰੁੱਕਾ ਉੱਤੇ ਕਲਮ ਨਾਲ, ਕਹਿੰਦੇ ਵੀ ਐਸੀ ਦੇਣੀ ਦੇਣ ਜਿਉਂ ਕਿਤ ਸਿਖੇ ਹੋ ਸੈਨ, ਜਿਉਂ ਜਿਉਂ ਕਰ ਉਚਾ ਕਰੇ ਤਾਂ ਸਿਉਂ ਨੀਚੇ ਨੈਣ। ਕਿੱਥੋਂ ਸਿੱਖਿਆ ਵੀ ਤੂੰ ਕੌਣ ਹੈ, ਐਸਾ ਤੂੰ ਰੱਬ ਦਾ ਬੰਦਾ ਹੈ ਵੀ ਤੂੰ ਦਾਨ ਦੇਣ ਲੱਗਾ, ਲੋਕ ਤਾਂ
ਇਸ ਤਰ੍ਹਾਂ ਅਭਿਮਾਨ ਹੋ ਜਾਂਦੇ ਨੇ ਵੀ ਮੈਂ ਲੰਗਰ ਲਾਇਆ, ਮੈਂ ਉਹ ਕੀਤਾ, ਮੈਂ ਉਹਨਾਂ ਨੂੰ ਦਾਨ ਦੇ, ਮੈਂ ਰੁਪਈਏ ਵੰਡੇ, ਮੈਂ ਇਹ ਕੀਤਾ, ਮੈਂ ਵਰਿੰਦਾਵਨ ਜਾ ਕੇ, ਮੈਂ ਹਰਿਦੁਆਰ ਜਾ ਕੇ, ਮੈਂ ਫਲਾਣੇ ਜਗ੍ਹਾ ਜਾ ਕੇ ਬੜਾ ਦਾਨ ਕੀਤਾ, ਮੈਂ ਬੜਾ ਆਪਦੇ ਆਪ ਨੂੰ ਮਾਣ ਦੱਸਣਗੇ ਵੀ ਮੈਂ ਪਤਾ ਨੀ ਕੀ ਕਰਕੇ ਆ ਗਿਆ। ਕਬੀਰ ਸਾਹਿਬ ਨੇ ਪੁੱਛਿਆ, ਐਸੀ ਦੇਣੀ ਦੇਣ ਜਿਉਂ ਕਿਤ ਸਿੱਖੇ ਹੁਸੈਨ, ਜਿਉਂ ਜਿਉਂ ਕਰ ਉੱਚਾ ਕਰੇ ਤਾਸੋਂ ਨੀਚੇ ਨੈਣ, ਕੈਸਾ ਤੇਰਾ ਇੰਨੀ ਨਮਰਤਾ। ਅੱਗੋਂ ਨੇ ਜੋ ਰਹੀਮ ਸਾਹਿਬ ਨੇ ਜਵਾਬ ਭੇਜਿਆ ਨਾ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਤੇ ਕਹੋਗੇ ਕਿਆ ਬਾਤ ਹੈ। ਉਹ ਲਿਖ ਕੇ ਭੇਜਦੇ ਨੇ ਕਬੀਰ ਸਾਹਿਬ ਨੂੰ, ਰਹੀਮ ਜੀ ਕੀ ਲਿਖ ਕੇ ਭੇਜਦੇ ਨੇ ਅੱਗੇ, ਇੰਨੇ ਕਵੀ ਮਤਲਬ ਜੋ ਗੱਲ ਕਰਦੇ ਸੀ ਨਾ ਰਾਈਮ ਵਿੱਚ ਕਵਿਤਾ ਦੇ ਵਿੱਚ, ਇੰਨੀ ਜ਼ਿਆਦਾ ਰੱਬ ਨਾਲ ਜੁੜੇ ਹੋਏ ਔਰ ਇੰਨੀਆਂ ਸ਼ੁੱਧ ਆਤਮਾਵਾਂ, ਔਰ ਇਸ ਪਾਸੇ ਹਰ ਵੇਲੇ ਖਿਆਲ ਪ੍ਰਭੂ ਦਾ, ਫਿਰ ਪ੍ਰਭੂ ਐਸੀ ਕਿਰਪਾ ਕਰ ਦਿੰਦਾ ਬਾਪੂ ਸ਼ਰਧਾ ਰਾਮ ਜੀ, ਜਿਸ ਵੇਲੇ ਕੋਈ ਵੀ ਗੱਲ ਕਰਦੇ ਸੀ ਨਾ ਰਾਈਮ ਦੇ ਵਿੱਚ ਕਵਿਤਾ ਬਣ ਜਾਂਦੀ ਸੀ। ਐਸਾ ਐਸਾ ਜਦੋਂ ਤੂੰ ਜੁੜ ਜਾਂਦੇ ਹੋ ਨਾ, ਮੇਰੇ ਮਾਤਾ ਜੀ ਭੋਗ ਲਵਾਉਂਦੇ ਸੀ ਤੇ ਉਹ ਨਾਲ ਦੀ ਨਾਲ ਹੀ ਜਿਵੇਂ ਜਿਵੇਂ ਬੋਲੇ ਜਾਂਦੇ ਸੀ ਨਾ ਕਵਿਤਾ ਬਣਦੀ ਜਾਂਦੀ ਸੀ। ਇਸ ਤਰ੍ਹਾਂ ਇੰਨਾ ਜ਼ਿਆਦਾ ਪ੍ਰੇਮ ਦੇ ਵਿੱਚ ਮਹਾਰਾਜ ਫਿਰ ਐਸੀ ਐਸੀ ਤੁਹਾਡੀ ਸਰਸਵਤੀ ਮਈਆ ਬਿਠਾ ਦਿੰਦਾ ਆਪਦੇ ਤੁਹਾਡੇ ਜ਼ੁਬਾਨ ਦੇ ਉੱਤੇ ਕਿ ਮਿਠਾਸ, ਫਿਰ ਸੁੰਦਰ ਸ਼ਬਦ ਔਰ ਐਸੇ। ਅੱਗੋਂ ਰਹੀਮ ਸਾਹਿਬ ਨੇ ਕੀ ਜਵਾਬ ਦਿੱਤਾ, ਪਹਿਲੇ ਤਾਂ ਕਬੀਰ ਸਾਹਿਬ ਦਾ, ਫਿਰ ਆਪਾਂ ਦੁਬਾਰਾ ਪੜ੍ਹੀਏ। ਉਹਨਾਂ ਨੇ ਕਿਹਾ, ਕਬੀਰ ਸਾਹਿਬ ਨੇ ਲਿਖਿਆ ਕਿ ਰਹੀਮ ਜੀ ਨੂੰ ਕਿ ਰਹੀਮ ਜੀ ਕਿ ਐਸੀ ਦੇਣੀ ਦੇਣ ਜਿਉਂ ਕਿਤ ਸਿੱਖੇ ਹੁਸੈਨ, ਜਿਉਂ ਜਿਉਂ ਕਰ ਉੱਚਾ ਕਰੇ ਤਾਂ ਸਿਉਂ ਨੀਚੇ ਨੈਣ, ਹੈ ਇੰਨਾ ਸੰਗ ਜਾਂਦੇ। ਹੁਣ ਉਹ ਅੱਗੋਂ ਕੀ ਕਹਿੰਦੇ ਨੇ, ਰਹੀਮ ਸਾਹਿਬ ਵਾਹ ਵਾਹ, ਰਹੀਮ ਜੀ ਨੂੰ ਪ੍ਰਣਾਮ ਪ੍ਰਣਾਮ। ਕਹਿੰਦੇ ਨੇ ਕਿ ਦੇਣ ਹਾਰ ਕੋਈ ਔਰ ਹੈ, ਦੇਵਤ ਹੈ ਦਿਨ ਰਹਿਣ, ਦੇਣ ਹਾਰ ਕੋਈ ਔਰ ਹੈ, ਪਰਮ ਪਿਤਾ ਪਰਮਾਤਮਾ, ਦੇਣ ਹਾਰ ਕੋਈ ਔਰ ਹੈ, ਦੇਵਤ ਹੈ ਦਿਨ ਰਹਿਣ, ਲੋਕ ਭਰਮ ਮੁਝ ਪਰ ਕਰੇ ਤਾਂ ਸਿਉ ਨੀਚੇ ਨੈਣ। ਮੈਨੂੰ ਮੈਨੂੰ ਸਮਝਦੇ, ਲੋਕ ਸਮਝਦੇ ਕਿ ਮੈਂ ਦਾਨ ਦੇ ਰਿਹਾ, ਮੈਨੂੰ ਸ਼ਰਮ ਆਉਂਦੀ ਇਹ ਸੋਚ ਕੇ, ਮੈਨੂੰ ਕਿਹਨੇ ਦਿੱਤਾ, ਮੈਂ ਆਪ ਮੰਗਦਾ ਵੀ ਮੈਨੂੰ ਦੇਣ ਵਾਲਾ ਪਰਮ ਪਿਤਾ ਪਰਮਾਤਮਾ ਤੇ ਮੈਂ ਦਾਤਾਰ ਕਿੱਥੋਂ ਹੋ ਗਿਆ। ਇਹੀ ਗੱਲ ਕਹਿ ਰਹੇ ਨੇ ਗੁਰੂ ਅਰਜਨ ਦੇਵ, ਨਾ ਮੇਰਾ ਬਣ ਜਾਂਦਾ। ਇਹਨਾਂ ਤੋਂ ਸਿੱਖਿਆ ਲਈਏ ਆਪਾਂ ਨਮਰਤਾ ਦਾ ਸੁਭਾਅ, ਬੜੀ ਨਮਰਤਾ। ਮੈਂ ਕਿ ਨਾ ਜੇ ਮੇਰੀ ਪੁੱਛੋ, ਸੱਚੀ ਗੱਲ ਪੁੱਛੋ, ਜੇ ਤੁਸੀਂ ਕਿਸੇ ਦੇਣ ਦੇ ਕਾਬਲ ਹੋ ਨਾ, ਉਹਨੂੰ ਸਗੋਂ ਹੱਥ ਜੋੜੋ। ਮੈਂ ਕਈਆਂ ਨੂੰ ਦੇਖਦਾ, ਬਹੁਤ ਅੱਛੇ ਅੱਛੇ ਇਨਸਾਨ ਨੇ, ਹੱਥ ਜੋੜ ਕੇ ਦਿੰਦੇ ਨੇ, ਪ੍ਰਣਾਮ ਕਰਦੇ ਨੇ, ਕੋਈ ਮੱਥਾ ਟੇਕ ਕੇ ਦਿੰਦੇ ਨੇ, ਕਿਉਂਕਿ ਉਹਨੇ ਤੁਹਾਨੂੰ ਇਸ ਕਾਬਲ ਬਣਾਇਆ ਵੀ ਤੁਸੀਂ ਦੇ ਸਕੋ। ਜੇ ਉਹ ਨਾ ਹੋਏ ਤਾਂ ਤੁਸੀਂ ਕਿਹਨੂੰ ਦਾਨ ਦੇ ਸਕੋ, ਕਿਹਨੂੰ ਇਹਨਾਂ ਸ਼ੁਭ ਕੰਮ ਕਰਨ ਦਾ ਤੁਹਾਨੂੰ ਉਹਨੇ ਮੌਕਾ ਦਿੱਤਾ ਹੈ, ਉਹ ਉਸ ਆਤਮਾ ਨੇ ਵੀ ਜਿਹਨੂੰ ਤੁਸੀਂ ਕੁਛ ਦੇ ਰਹੇ ਹੋ, ਕੁਛ ਵੀ ਕੰਬਲ ਵੰਡ ਰਹੇ ਹੋ ਕਿ ਕੁਛ ਵੀ ਅੱਛਾ ਕੰਮ ਕਰ ਰਹੇ ਹੋ, ਉਹਨੂੰ ਧੰਨਵਾਦ ਕਰੋ। ਪਰਮ ਪਿਤਾ ਪਰਮਾਤਮਾ ਦਾ ਧੰਨਵਾਦ ਕਰੀ ਮਹਾਰਾਜ, ਥੈਂਕ ਯੂ, ਤੂੰ ਮੈਨੂੰ ਇਹ ਸੁੰਦਰ ਕੰਮ ਕਰਨ ਦਾ ਮੌਕਾ ਦੇ ਦਿੱਤਾ ਹੈ। ਆ ਲੈ ਬਈ ਤੇਰਾ ਧੰਨਵਾਦ, ਤੂੰ ਐਕਸੈਪਟ ਕਰ ਰਿਹਾ ਹੈਨਾ, ਇਹ ਵੀ ਬੜੀ ਗੱਲ ਹੈ। ਸੋ ਬਹੁਤ ਸੁੰਦਰ, ਮੈਨੂੰ ਇਹ ਬੜਾ ਹੀ ਸੁੰਦਰ ਲੱਗਦਾ ਹੈ, ਇਹ ਬੜੀ ਜੇ ਕੋ ਹੋਏ ਬਹਿ ਦਾਤਾਰ, ਤਿਸ ਦੀਨ ਹਾਰ ਜਾਣੈ ਗਵਾਰ। ਉਸ ਨੂੰ ਤੁਸੀਂ ਬਿਲਕੁਲ ਗਵਾਰ ਸਮਝੋ ਵੀ ਮੂਰਖ ਹੈ ਜਿਹੜਾ ਦੇਣ ਹਾਰ ਹੈ ਨਾ, ਉਹ ਸੋਚਦਾ ਹੈ ਕਿ ਮੈਂ ਦੇ ਰਿਹਾ ਤਾਂ ਉਹ ਗਵਾਰ ਹੈ। ਜਿਸ ਗੁਰ ਪ੍ਰਸਾਦ ਟੂਟੈ ਹਉ ਰੋਗ, ਨਾਨਕ ਸੋ ਜਨ ਸਦਾ ਰੋਗ। ਜਿਸ ਗੁਰੂ ਦੀ ਕਿਰਪਾ ਦੇ ਨਾਲ ਤੇਰਾ ਅਹਿਮ ਖਤਮ ਹੁੰਦਾ ਹੈ, ਜਿਸ ਗੁਰੂ ਦੀ ਕਿਰਪਾ ਦੇ ਨਾਲ, ਉਹਦੇ ਆਸ਼ੀਰਵਾਦ ਦੇ ਨਾਲ, ਉਹਦੀ ਬਲੈਸਿੰਗ ਦੇ ਨਾਲ, ਉਹਦੀ ਸਿੱਖਿਆ ਦੇ ਨਾਲ, ਉਹਦੀ ਸਿੱਖਿਆ ਦੇ ਨਾਲ ਤੇਰਾ ਜੇ ਹਉਮੈ ਦੂਰ ਹੁੰਦਾ, ਅਹੰਕਾਰ ਤੇਰਾ ਦੂਰ ਜੇ ਹੁੰਦਾ, ਨਾਨਕ ਸੋਜਨ ਸਦਾ ਅਰੋਗ। ਇਹ ਕਿਰਪਾ ਉਹ ਜਿਹੜਾ ਹੈ ਨਾ, ਉਹ ਸਦਾ ਉਸ ਬੰਦੇ ਤੇ ਜਿਹਦੇ ਉੱਤੇ ਮਹਾਰਾਜ ਕਿਰਪਾ ਕਰਕੇ ਉਹਦੀ ਹਉਮੈ ਖਤਮ ਕਰ ਦਿੰਦਾ, ਉਹ ਸਾਰੇ ਉਹਨੂੰ ਹਮੇਸ਼ਾ ਵਾਸਤੇ ਅਰੋਗ ਬਣਾ ਦਿੰਦਾ, ਸਵਸਥ ਬਣਾ ਦਿੰਦਾ, ਮਨ ਤੋਂ ਹੀ ਤਨ ਤੋਂ ਹੀ ਸਾਰੀ ਜਗ੍ਹਾ ਤੋਂ ਉਹਨੂੰ ਅਰੋਗ ਬਣਾ ਦਿੰਦਾ। ਇਹ ਕਿਰਪਾ ਕਰੇ ਮਹਾਰਾਜ। ਇਹ ਜਿਹੜਾ ਆਪਾਂ ਇਹ ਮੈਂ ਹਮੇਸ਼ਾ ਇਹ ਕਿਆ ਕਰਦਾ, ਔਰ ਅਸਲੀ ਸੱਚੀ ਗੱਲ ਇਹੀ ਹੈ ਬਈ, ਅਸੀਂ ਵਿਆਖਿਆ ਕਰਨ ਲੱਗਿਆ, ਉਹਨੂੰ ਸਮਝਣ ਲੱਗਿਆ, ਸਮਝਾਉਣ ਲੱਗਿਆ, ਪੜ੍ਹਨ ਲੱਗਿਆ,
ਗਲਤੀਆਂ ਮਾਫ਼ ਕਰਨਾ, ਮੇਰੀਆਂ ਗਲਤੀਆਂ ਮਾਫ਼ ਕਰਨਾ ਗੁਰੂ ਅਰਜਨ ਦੇਵ ਜੀ ਮਹਾਰਾਜ, ਤੇ ਸੰਗਤ ਜੀ ਤੁਸੀਂ ਵੀ ਮੇਰੀ ਗਲਤੀਆਂ ਮਾਫ਼ ਕਰੋ, ਤੇ ਇਹਦੀ ਜਿਹੜੀ ਸਿੱਖਿਆ ਹੈਗੀ, ਜਿਹੜੀ ਸਿੱਖਿਆ ਹੈਗੀ ਹੈ, ਜਿਹੜੀ ਆਪਾਂ ਨੂੰ ਉਪਦੇਸ਼ ਦਿੱਤਾ ਹੈ ਪਰਮ ਪਿਤਾ ਪਰਮਾਤਮਾ ਨੇ, ਇਹ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਜਿਹੜਾ ਆਪਾਂ ਨੂੰ ਸਿੱਖਿਆ ਦਿੱਤੀ ਹੈ, ਉਹ ਆਪਦੀ ਝੋਲੀ ਚ ਪਾਓ ਤੇ ਆਪਦਾ ਜੀਵਨ ਸਫਲ ਕਰੋ, ਇਹ ਜੀਵਨ ਵੀ ਸਫਲ ਹੋਵੇ, ਆਪਣਾ ਸੁਖੀ ਹੋਵੇ, ਤੇ ਅਗਲਾ ਆਉਣ ਵਾਲਾ ਸਮਾਂ ਵੀ ਜਿੱਥੇ ਵੀ ਆਪਾਂ ਅਗਲੇ ਜਨਮ ਚ ਜਾਣਾ, ਉਹ ਵੀ ਆਪਾਂ ਪਰਲੋਕ ਵੀ ਸੁਹੇਲਾ ਆਪਦਾ ਕਰ ਲਓ ਬਈ। ਜੈ ਜੈਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਫਤਿਹ। ਸਤਨਾਮ। ਜੀ ਥੈਂਕ ਯੂ ਸਰ, ਥੈਂਕ ਯੂ। ਔਰ ਫਤਿਹ। ਹੈ ਗੁਰਬਾਣੀ, ਮੈਂ ਕਹਿੰਦਾ ਇੱਕ ਇੱਕ ਪਦ ਵਾਸਤੇ ਵੀ ਆਪਾਂ ਦਿਮਾਗ ਦੇ ਚ ਰੱਖ ਲਈ ਨਾ, ਇੱਕ ਇੱਕ ਕਮਾਲ ਦੀ ਕੀਤੀ ਗੁਰਬਾਣੀ ਤਾਂ ਮੈਂ ਹੈਰਾਨ ਔਰ ਖੁਸ਼ ਵੀ ਹੁੰਦੇ ਹਾਂ, ਹੈਰਾਨ ਵੀ ਹੁੰਦੇ ਹਾਂ ਵੀ ਕਿੱਥੇ ਕਿੰਨੀ ਕੁ ਲਿਵ ਲੱਗੀ ਹੋਣੀ ਕਿਸੇ ਦੀ, ਕੌਣ ਲਿਖ ਸਕਦਾ ਹੈ। ਅਸੀਂ ਵੀ ਇੱਕ ਅੱਧਾ ਧਰਤੀ ਭਜਨ ਲਿਖ ਕੇ ਧਰਤੀ ਖੁਸ਼ ਹੋ ਬਣ ਜਾਂਦੇ ਜਾਂਦੀ, ਹਾਂ, ਧਰਤੀ ਸਾਰੀ ਬਣ ਗਈ, ਗੁਰਬਾਣੀ ਲਿਖਤੀ ਹਜ਼ਾਰਾਂ ਪੇਜ ਹੈ, ਤੁਰਕੀ ਬਾਣੀ ਹੈ, ਤੁਰਕੀ ਬਾਣੀ ਹੈ ਤਾਂ ਉੱਪਰੋਂ ਹੀ ਆਈ ਹੋਈ ਹੈ। ਬਿਲਕੁਲ ਜੀ, ਇਹ ਉਹ ਗੱਲ ਹੈ, ਇਹ ਇੱਥੋਂ ਦੇ ਧਰਤੀ ਦੇ ਮਤਲਬ ਧਰਤੀ ਦੇ ਬੰਦਿਆਂ ਦਾ ਕੰਮ ਨਹੀਂ ਹੈਗਾ, ਇਹ ਤਾਂ ਕੋਈ ਉੱਤੋਂ ਹੀ ਸਿੱਧੀ ਆ ਰਹੀ ਬਾਣੀ, ਕਮਾਲ ਹੈ। ਬਿਲਕੁਲ, ਮੈਂ ਕਹਿੰਦਾ ਇਹਨਾਂ ਦੇ ਇੱਕ ਇੱਕ ਮਹਾਂ ਜਿਹੜੀ ਪਰਮਾਤਮਾ ਆ ਕੇ ਚੀਜ਼, ਉਹਨਾਂ ਦਾ ਮਨ ਚ ਵੱਸ ਕੇ ਤੇ ਉਹ ਲਿਖਾਉਂਦਾ ਜੀ ਆਪ ਨੂੰ। ਮੈਂ ਕਹਿੰਦਾ ਨਮਰਤਾ ਨਾਲ ਭਰੀ ਹੋਈ ਹੈ ਗੁਰਬਾਣੀ, ਨਮਰਤਾ ਇੰਨੀ ਸਿਖਾਉਂਦੀ ਹੈ ਕਿ ਜਦੋਂ ਮਹਾਰਾਜ ਸਾਰਿਆਂ ਨੂੰ ਸਮਾਤ ਬਖਸ਼ੇ ਤੇ ਸਾਰੇ ਨਮਰ ਬਣਨ, ਜਿਹੜਾ ਕਿ ਹੁੰਦਾ ਨਹੀਂ ਇਨਸਾਨ ਨਮਰਤਾ ਤਾਂ ਭਰੀ ਨਹੀਂ ਹੋਈ, ਅਭਿਮਾਨ ਤੇ ਹੰਕਾਰ ਇੰਨਾ ਬੜਿਆ ਪੈ ਜਿਹਦਾ ਕੋਈ ਹਿਸਾਬ ਨਹੀਂ, ਮਹਾਰਾਜ ਸਾਰਿਆਂ ਨੂੰ ਸਮਾਤ ਬਖਸ਼ੇ ਤੇ ਬਈ ਇਸ ਤਰ੍ਹਾਂ ਆਪਾਂ ਜਿਹੜੀ। ਵਾਹਿਗੁਰੂ ਖਾਲਸਾ ਫਤਿਹ। ਸਮਾਂ ਹੋ ਗਿਆ।